ਜੀਕੇ ਕੈਨੇਡਾ ਵਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਤੁਸੀਂ ਸਪੇਸ ਮਿਸ਼ਨ ਬਾਰੇ ਤਾਂ ਬਹੁਤ ਸੁਣਿਆ ਹੋਊਗਾ, ਬਹੁਤ ਸਾਰੀਆਂ ਬੁੱਕਸ ਦੇ ਵਿੱਚ ਕਾਫੀ ਨਿਊਜ਼ ਇਸ ਬਾਰੇ ਆਉਂਦੀਆਂ ਰਹਿੰਦੀਆਂ ਨੇ, ਪਰ ਕੀ ਤੁਸੀਂ ਕਦੇ ਓਸ਼ੀਅਨ ਮਿਸ਼ਨ ਬਾਰੇ ਸੁਣਿਆ? ਤੇ ਉਹ ਓਸ਼ੀਅਨ ਮਿਸ਼ਨ ਜਿਹਦੇ ਵਿੱਚ ਇੰਡੀਆ ਵੀ ਪਾਰਟਿਸਿਪੇਟ ਕਰ ਰਿਹਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਓਸ਼ੀਅਨ ਮਿਸ਼ਨ ਹੁੰਦਾ ਕੀ ਆ। ਓਸ਼ੀਅਨ ਮਿਸ਼ਨ ਦੇ ਵਿੱਚ ਸੀ ਬੈੱਡ ਤੱਕ ਜਾਇਆ ਜਾਂਦਾ, ਮਤਲਬ ਸਮੁੰਦਰ ਦੇ ਤਲ ਤੱਕ ਜਾਇਆ ਜਾਂਦਾ ਤੇ ਉੱਥੇ ਜਾ ਕੇ ਜਿਹੜੀਆਂ ਪੋਲੀਮੈਟੈਲਿਕ ਨਡਿਊਲਸ ਹੁੰਦੀਆਂ ਨੇ, ਗੋਲੀਆਂ ਬਣੀਆਂ ਹੁੰਦੀਆਂ ਨੇ, ਇਹ ਮਾਈਕਰੋਸਕੋਪਿਕ ਸਾਈਜ਼ ਤੋਂ ਲੈ ਕੇ ਇੱਕ ਆਲੂ ਦੇ ਸਾਈਜ਼ ਜਿੱਡੀਆਂ ਹੋ ਸਕਦੀਆਂ ਨੇ। ਤਾਂ ਓਸ਼ੀਅਨ ਮਿਸ਼ਨ ਦਾ ਕੰਮ ਹੁੰਦਾ ਉਹਨਾਂ ਗੋਲੀਆਂ ਨੂੰ ਐਗਜ਼ਾਮਿਨ ਕਰਨਾ ਤੇ ਉਹਨਾਂ ਨੂੰ ਧਰਤੀ ਤੇ ਲੈ ਕੇ ਆਉਣਾ, ਤਾਂ ਕਿ ਬਾਅਦ ਵਿੱਚ ਮੈਟਲਸ ਨੂੰ ਅਲੱਗ-ਅਲੱਗ ਕਰਕੇ ਉਹਨਾਂ ਨੂੰ ਵਰਤੋਂ ਵਿੱਚ ਲਿਆਇਆ ਜਾ ਸਕੇ। ਹੁਣ ਆਪਾਂ ਗੱਲ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਕੰਟਰੀਜ਼ ਨੇ ਜਿਹੜੀਆਂ ਓਸ਼ੀਅਨ ਮਿਸ਼ਨ ਦੇ ਵਿੱਚ ਨੇ। ਇਸ ਦੇ ਵਿੱਚ US ਹੈਗਾ, ਚਾਈਨਾ, ਰਸ਼ੀਆ, ਜਾਪਾਨ, ਫਰਾਂਸ ਤੇ ਹੁਣ ਇੰਡੀਆ ਵੀ ਇਸ ਦਾ ਪਾਰਟ ਆ। ਜੇ ਆਪਾਂ ਓਸ਼ੀਅਨ ਮਿਸ਼ਨ ਦੇ ਵਿੱਚ ਇੰਡੀਆ ਦਾ ਯੋਗਦਾਨ ਦੇਖੀਏ ਤਾਂ ਇੰਡੀਆ ਨੇ ਰੀਸੈਂਟਲੀ ਇੱਕ ਇਹੋ ਜਿਹਾ ਵਾਹਨ ਤਿਆਰ ਕੀਤਾ, ਇੱਕ ਇਹੋ ਜਿਹਾ ਵਹੀਕਲ ਤਿਆਰ ਕੀਤਾ ਜਿਹਦੇ ਵਿੱਚ 3 ਬੰਦੇ ਬੈਠ ਕੇ ਉਹ ਪਾਣੀ ਦੇ ਵਿੱਚ 6000 ਮੀਟਰ ਨੀਚੇ ਜਾ ਸਕਦਾ, ਮਤਲਬ 6 ਕਿਲੋਮੀਟਰ ਪਾਣੀ ਦੇ ਨੀਚੇ ਜਾ ਸਕਦਾ। ਇੰਨਾ ਪ੍ਰੈਸ਼ਰ ਉਹ ਵਾਹਨ ਝੱਲ ਸਕਦਾ ਹੈ ਪਾਣੀ ਦਾ। ਘੱਟੋ ਘੱਟ ਉੱਥੇ 12 ਘੰਟੇ ਤੱਕ ਇਹ ਵਾਹਨ ਰਹਿ ਸਕਦਾ ਹੈ। ਤਾਂ 6000 ਮੀਟਰ ਨੀਚੇ ਜਾ ਕੇ ਜਿਹੜਾ ਸਮੁੰਦਰੀ ਤਲ ਆ, ਉੱਥੇ ਜਾ ਕੇ ਵਾਹਨ ਦੇ ਅੱਗੇ ਜਿਹੜੀ ਰੋਬੋਟਿਕ ਮੈਕੈਨਿਜ਼ਮ ਆ ਉਹਦੇ ਨਾਲ ਸੀ ਬੈੱਡ ਤੇ ਪਏ ਨਡਿਊਲਸ ਨੂੰ ਦੇਖਿਆ ਜਾ ਸਕਦਾ, ਤਾਂ ਕਿ ਉਹ ਨਡਿਊਲਸ ਨੂੰ ਬਾਅਦ 'ਚ ਇਕੱਠਾ ਕਰਕੇ ਧਰਤੀ ਤੇ ਲਿਆਇਆ ਜਾ ਸਕੇ। ਤੇ ਇਸ ਰੋਬੋਟਿਕ ਡਿਵਾਈਸ ਨੂੰ, ਇਸ ਰੋਬੋਟਿਕ ਵਹੀਕਲ ਨੂੰ ਇੰਡੀਆ ਨੇ ਨਾਮ ਦਿੱਤਾ ਮਤਸਿਆ 6000, MATSYA 6000। 6000 ਇਸ ਕਰਕੇ ਕਿਉਂਕਿ ਉਹ 6000 ਮੀਟਰ ਨੀਚੇ ਪਾਣੀ ਦੇ ਜਾ ਸਕਦਾ। ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਮੈਂ ਕਾਫੀ ਵਾਰ ਪਹਿਲਾਂ ਇਹ ਵਰਡ ਯੂਜ਼ ਕੀਤਾ ਹੈ, ਪੋਲੀਮੈਟੈਲਿਕ ਨਡਿਊਲਸ। ਜੇ ਹੁਣ ਆਪਾਂ ਵਿਸਥਾਰ 'ਚ ਗੱਲ ਕਰੀਏ ਕਿ ਇਹ ਕੀ ਹੁੰਦੀਆਂ ਨੇ, ਕਿਵੇਂ ਬਣਦੀਆਂ ਨੇ, ਹੁਣ ਆਪਾਂ ਉਸ ਚੀਜ਼ ਤੇ ਆਉਂਦੇ ਹਾਂ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਪੋਲੀਮੈਟੈਲਿਕ ਨਡਿਊਲਸ ਹੁੰਦੀਆਂ ਨੇ ਜਿਹੜੀਆਂ, ਇਹ ਇੱਕ ਪ੍ਰਕਾਰ ਦੇ ਗੋਲੀਆਂ ਹੁੰਦੀਆਂ ਨੇ ਜੋ ਅਲੱਗ-ਅਲੱਗ ਮੈਟਲਸ, ਅਲੱਗ-ਅਲੱਗ ਧਾਤੂਆਂ ਨਾਲ ਮਿਲ ਕੇ ਬਣੀਆਂ ਹੁੰਦੀਆਂ ਨੇ। ਤੇ ਇਹ ਗੋਲੀਆਂ ਇੰਨੀਆਂ ਛੋਟੀਆਂ ਵੀ ਹੋ ਸਕਦੀਆਂ ਨੇ ਕਿ ਤੁਸੀਂ ਇਹਨਾਂ ਨੂੰ ਆਪਦੀਆਂ ਅੱਖਾਂ ਨਾਲ ਨਾ ਦੇਖ ਸਕੋ, ਕਿ ਤੁਹਾਨੂੰ ਮਾਈਕਰੋਸਕੋਪ ਯੂਜ਼ ਕਰਨਾ ਪਵੇ ਇਹਨਾਂ ਨੂੰ ਦੇਖਣ ਲਈ। ਤੇ ਇਹ ਇੰਨੀਆਂ ਵੱਡੀਆਂ ਵੀ ਹੋ ਸਕਦੀਆਂ ਨੇ ਕਿ ਜਿੰਨਾ ਵੱਡਾ ਆਲੂ ਹੁੰਦਾ। ਹੁਣ ਇਹਨਾਂ ਪੋਲੀਮੈਟੈਲਿਕ ਨਡਿਊਲਸ ਦੀਆਂ ਅੱਗੇ 3 ਕਿਸਮਾਂ ਨੇ। ਪਹਿਲੀ ਜਿਹੜੀ ਕਿਸਮ ਆ ਉਹ ਹੈਗੀ ਆ ਫੈਰੋ ਮੈਂਗਨੀਜ਼। ਇਹਦੇ ਵਿੱਚ ਜਿਹੜਾ ਕੰਬੀਨੇਸ਼ਨ ਆ ਇਹ ਹੁੰਦਾ ਫੈਰੋ ਮਤਲਬ ਆਇਰਨ ਦਾ, ਤੇ ਮੈਂਗਨੀਜ਼ ਇੱਕ ਆਇਰਨ ਵਰਗਾ ਹੀ ਧਾਤੂ ਹੁੰਦਾ, ਲੋਹੇ ਵਰਗਾ ਧਾਤੂ ਹੁੰਦਾ ਏ, ਪਰ ਇਹ ਚੁੰਬਕ ਨਾਲ ਅਟਰੈਕਟ ਨਹੀਂ ਹੁੰਦਾ ਤੇ ਇਹ ਸਟੀਲ ਬਣਾਉਣ ਦਾ ਹੀ ਕੰਮ ਆਉਂਦਾ। ਇਹ ਪਹਿਲੀ ਕਿਸਮ ਦੀਆਂ ਪੋਲੀਮੈਟੈਲਿਕ ਨਡਿਊਲਸ ਨੇ। ਤੇ ਦੂਜੀ ਗੱਲ ਇਹ ਆ ਕਿ ਇਹ ਨਡਿਊਲ ਦੇ ਫਾਰਮ 'ਚ ਨਹੀਂ ਹੁੰਦੀਆਂ, ਇਹ ਗੋਲੀਆਂ ਦੇ ਫਾਰਮ 'ਚ ਨਹੀਂ ਹੁੰਦੀਆਂ, ਇਹ ਪੱਥਰਾਂ ਦੇ ਉੱਤੇ ਲੇਅਰਾਂ, ਪਰਤਾਂ ਚੜੀਆਂ ਹੁੰਦੀਆਂ ਨੇ ਫੈਰੋ ਮੈਂਗਨੀਜ਼ ਦੀਆਂ। ਤੇ ਇਹ ਜ਼ਿਆਦਾਤਰ ਕਿੱਥੇ ਪਾਈਆਂ ਜਾਂਦੀਆਂ ਨੇ? ਪਾਣੀ ਦੇ ਵਿੱਚ। ਜਿੱਥੇ ਪਾਣੀ ਦੇ ਵਿੱਚ ਵਲਕੈਨੋਸ ਮਤਲਬ ਜਵਾਲਾਮੁਖੀ ਹੁੰਦੇ ਨੇ, ਉਹਦੇ ਆਸ-ਪਾਸ ਇਹ ਫੈਰੋ ਮੈਂਗਨੀਜ਼ ਦੇਖਣ ਨੂੰ ਮਿਲਦੀ ਆ। ਕਈ ਥਾਵਾਂ ਤੇ ਇਹ ਲੇਅਰਾਂ ਟੈਲੂਰੀਅਮ ਤੇ ਯਟੀਰੀਅਮ ਦੀਆਂ ਵੀ ਹੁੰਦੀਆਂ ਨੇ। ਤੇ ਟੈਲੂਰੀਅਮ ਇੱਕ ਬਹੁਤ ਹੀ ਕੀਮਤੀ ਧਾਤੂ ਆ ਕਿਸੇ ਵੀ ਦੇਸ਼ ਲਈ, ਕਿਉਂਕਿ ਸੋਲਰ ਪੈਨਲ ਬਣਾਉਣ ਦੇ ਕੰਮ ਆਉਂਦਾ ਟੈਲੂਰੀਅਮ। ਇਸ ਤੋਂ ਇਲਾਵਾ ਆਇਲ ਰਿਫਾਈਨਿੰਗ ਦੀ ਜਿਹੜੀ ਪ੍ਰੋਸੈਸ ਆ ਉਹਦੇ ਵਿੱਚ ਵੀ ਇਹ ਧਾਤੂ ਕੰਮ ਆਉਂਦਾ। ਜੇ ਆਪਾਂ ਯਟੀਰੀਅਮ ਦੀ ਗੱਲ ਕਰੀਏ, ਇਹ ਵੀ ਬਹੁਤ ਕੀਮਤੀ ਆ ਕਿਉਂਕਿ ਇਹ ਜਿਹੜੀਆਂ LED ਲਾਈਟਸ ਨੇ ਉਹਨਾਂ 'ਚ ਪੈਂਦਾ ਏ। ਤੇ ਜਿਹੜੇ ਬਹੁਤ ਹਾਈ ਲੈਵਲ ਦੇ ਜਿਹੜੇ ਕੈਮਰਾ ਹੁੰਦੇ ਨੇ, ਸ਼ੌਕ ਐਂਡ ਹੀਟ ਰੈਜ਼ਿਸਟੈਂਟ ਜਿਹੜੇ ਕੈਮਰਾ ਹੁੰਦੇ ਨੇ, ਉਹਨਾਂ ਵਿੱਚ ਵੀ ਯਟੀਰੀਅਮ ਪਾਇਆ ਜਾਂਦਾ। ਇਸ ਤੋਂ ਅਗਲੀ ਕਿਸਮ ਆਉਂਦੀ ਆ SMS, ਸੀ ਫਲੋਰ ਸਲਫਾਈਡਸ ਹੁੰਦੇ ਨੇ ਜਿਹੜੇ। ਸੋ ਇਹ ਬਹੁਤ ਯੰਗ ਵਰਜ਼ਨ ਹੁੰਦਾ ਉਹਨਾਂ ਨਡਿਊਲਸ ਦਾ। ਜਿਹੜੀਆਂ ਬਹੁਤ ਛੋਟੀਆਂ ਜਾਂ ਬਹੁਤ ਯੰਗ ਨਡਿਊਲਸ ਹੁੰਦੀਆਂ ਨੇ ਉਹ SMS ਦੇ ਅੰਡਰ ਆਉਂਦੀਆਂ ਨੇ। ਸੋ ਜਿਹੜੀਆਂ SMS ਨੇ ਉਹ ਕਿਵੇਂ ਬਣਦੀਆਂ ਨੇ ਕਿ ਜਦੋਂ ਵਲਕੈਨੋ ਇਰਪਟ ਹੁੰਦਾ, ਉਹਦੇ ਵਿੱਚੋਂ ਜਿਹੜਾ ਬਹੁਤ ਗਰਮ ਫਲੂਇਡ ਨਿਕਲਦਾ ਏ, ਜਦੋਂ ਓਸ਼ਨ ਦੇ ਵਿੱਚ ਹੋਰ ਟੈਂਪਰੇਚਰ ਤੇ ਜਾ ਕੇ ਮਿਕਸ ਹੋ ਜਾਂਦਾ ਤਾਂ ਇਹ ਗੱਠਾਂ ਫਾਰਮ ਹੁੰਦੀਆਂ ਨੇ, ਜਿਨ੍ਹਾਂ ਨੂੰ ਆਪਾਂ SMS ਕਹਿੰਦੇ ਆ। ਕਿ ਜਿਹੜਾ ਦੂਜਾ ਵਰਜਨ ਆ ਉਹ ਹੈਗਾ VMS, ਤੇ ਇਹ ਇਹਨਾਂ ਦਾ SMS ਦਾ ਵੱਡਾ ਵਰਜਨ ਆ। ਤੇ ਇਹਨੂੰ ਫਾਰਮ ਹੋਣ ਲਈ ਮਿਲੀਅਨ ਆਫ ਈਅਰਸ, ਈਵਨ ਕਿ 1 ਸੈਂਟੀਮੀਟਰ ਤੱਕ ਗਰੋ ਕਰਨ ਲਈ ਮਿਲੀਅਨ ਆਫ ਈਅਰਸ ਲੱਗ ਜਾਂਦੇ ਨੇ। ਤੇ ਇਹ ਜਿਹੜਾ ਹੁੰਦਾ ਇਹ ਪ੍ਰੈਸੀਪੀਟੇਸ਼ਨ ਦੀ ਪ੍ਰੋਸੈਸ ਨਾਲ ਬਣਦਾ ਏ। ਮਤਲਬ ਜਦੋਂ ਪਾਣੀ ਦੇ ਵਿੱਚੋਂ ਅਲੱਗ-ਅਲੱਗ ਧਾਤੂ ਇਕੱਠੇ ਹੁੰਦੇ ਜਾਂਦੇ ਨੇ ਤਾਂ ਹੌਲੀ-ਹੌਲੀ ਕਰਕੇ ਇਹ 1 ਸੈਂਟੀਮੀਟਰ 2 ਸੈਂਟੀਮੀਟਰ ਇੱਦਾਂ ਵੱਧਦੀਆਂ ਨੇ। ਪਰ ਇਹਨਾਂ ਨੂੰ ਬਣਨ ਲਈ ਬਹੁਤ ਟਾਈਮ ਲੱਗਦਾ, ਕਈ ਮਿਲੀਅਨ ਈਅਰਸ ਲੱਗਦੇ ਨੇ। ਜਦੋਂ ਇਹੀ ਮੈਟਲਸ ਨੂੰ
ਐਕਸਟਰੈਕਟ ਕੀਤਾ ਜਾਂਦਾ, ਧਰਤੀ ਤੇ ਲੈ ਕੇ ਆਇਆ ਜਾਂਦਾ ਕਿਸੇ ਦੇਸ਼ ਦੀ ਗਵਰਨਮੈਂਟ ਵੱਲੋਂ, ਉਹ ਉਸ ਦੇਸ਼ ਦੀ ਜਿਹੜੀ ਇਕਨੋਮੀ ਆ ਉਹਦੇ ਵਿੱਚ ਵਾਧਾ ਕਰਦਾ ਤੇ ਹੁਣ ਇਹਨੂੰ ਬਲੂ ਇਕਨੋਮੀ ਦੇ ਨਾਮ ਨਾਲ ਜਾਣਿਆ ਜਾਂਦਾ। ਜਿਹੜੀ ਵੀ ਚੀਜ਼ਾਂ ਤੁਸੀਂ ਪਾਣੀ ਦੇ ਵਿੱਚੋਂ ਕੱਢ ਰਹੇ ਹੋ ਤੇ ਤੁਹਾਡੀ ਇਕਨੋਮੀ ਨੂੰ ਸਟਰੋਂਗ ਕਰ ਰਹੀਆਂ ਨੇ, ਉਹਨਾਂ ਨੂੰ ਬਲੂ ਇਕਨੋਮੀ ਕਿਹਾ ਜਾਂਦਾ। ਤੇ ਹੁਣ ਇੰਡੀਆ ਇਸ ਬਲੂ ਇਕਨੋਮੀ ਦੇ ਵਿੱਚ ਪਾਰਟ ਲੈ ਰਿਹਾ ਆ। ਹੁਣ ਇਸ ਓਸ਼ਨ ਮਿਸ਼ਨ ਵਿੱਚ, ਜਿਹਦੇ ਵਿੱਚ ਇੰਡੀਆ ਪਾਰਟਿਸਿਪੇਟ ਕਰ ਰਿਹਾ, ਇਹਦਾ ਜਿਹੜਾ ਬਜਟ ਆ ਉਹ 4775 ਕਰੋੜ ਰੁਪਏ ਰੱਖਿਆ ਗਿਆ ਏ। ਇੰਨੇ ਬਜਟ ਦੇ ਵਿੱਚ ਇੰਡੀਆ ਸੋਚ ਰਿਹਾ ਕਿ ਉਹ ਪਾਣੀ ਦੇ ਨੀਚੇ ਇਸ ਮਤਸਿਆ 6000 ਵਾਹਨ ਦੇ ਨਾਲ ਉਹ ਜਿਹੜੀਆਂ ਪੋਲੀਮੈਟੈਲਿਕ ਨੋਡਿਊਲਸ ਨੇ ਉਹਨਾਂ ਨੂੰ ਕੱਢ ਕੇ ਧਰਤੀ ਤੇ ਲਿਆਊਗਾ ਤੇ ਆਪਣੀ ਬਲੂ ਇਕਨੋਮੀ ਜਿਹੜੀ ਆ ਉਹ ਬੂਸਟ ਹੋਊਗੀ। ਸੋ ਇਹ ਸਾਰਿਆਂ ਲਈ ਬਹੁਤ ਵਧੀਆ ਨਿਊਜ਼ ਆ ਕਿ ਇੰਡੀਆ ਇੰਨਾ ਅੱਗੇ ਜਾ ਰਿਹਾ ਟੈਕਨੋਲੋਜੀ ਦੇ ਵਿੱਚ, ਸਪੈਸ਼ਲੀ ਓਸ਼ਨ ਟੈਕਨੋਲੋਜੀ, ਜਿਹਦੇ ਵਿੱਚ ਕਾਫੀ ਸਾਰੇ ਦੇਸ਼ ਨਹੀਂ ਵੀ ਪਾਰਟਿਸਿਪੇਟ ਕਰ ਰਹੇ। ਤੇ ਨਾ ਕਿਤੇ ਮੈਨੂੰ ਲੱਗਦਾ ਕਿ ਇਹ ਮਾੜੀ ਗੱਲ ਵੀ ਸਾਬਿਤ ਹੋ ਸਕਦੀ ਆ ਕਿ ਜੇ ਪਲਾਨ ਉਸ ਤਰ੍ਹਾਂ ਵਰਕਆਊਟ ਨਹੀਂ ਕਰਦਾ ਜਿਵੇਂ ਕਿ ਇੰਡੀਆ ਚਾਹੁੰਦਾ ਏ। ਪਰ ਉੱਥੇ ਹੀ ਦੂਜਾ ਇਹਦਾ ਨੁਕਸਾਨ ਇਹ ਵੀ ਹੈ ਕਿ ਆਪਾਂ ਆਲਰੇਡੀ ਧਰਤੀ ਤੋਂ ਬਹੁਤ ਮਾਈਨਿੰਗ ਕਰਕੇ ਬਹੁਤ ਮੈਟਲ ਕੱਢ ਚੁੱਕੇ ਹਾਂ ਤੇ ਹੁਣ ਆਪਾਂ ਪਾਣੀ ਤੇ ਆ ਗਏ ਹਾਂ। ਹੁਣ ਆਪਾਂ ਪਾਣੀ ਵਿੱਚੋਂ ਵੀ ਉਹ ਸਾਰਾ ਕੁਝ ਕੱਢ ਲੈਣਾ ਚਾਹੁੰਦੇ ਹਾਂ। ਸੋ ਲੋਕ ਜਿਹੜੇ ਇਸ ਓਸ਼ਨ ਟੈਕਨੋਲੋਜੀ ਦੇ ਵਿੱਚ ਇੰਟਰਸਟਿਡ ਨੇ ਉਹ ਅੱਜ ਤੋਂ ਇਸ ਤੇ ਕੰਮ ਨਹੀਂ ਕਰ ਰਹੇ। ਘੱਟੋ ਘੱਟ 1960-1970 ਦਾ ਇਹ ਓਸ਼ਨ ਮਿਸ਼ਨ ਜਾਂ ਓਸ਼ਨ ਦੇ ਵਿੱਚ ਜਾਣ ਦੀ ਜਿਹੜੀ ਖੋਜ ਆ ਉਹ ਚੱਲ ਰਹੀ ਆ, ਪਰ ਹਮੇਸ਼ਾ ਜੋ ਹੱਥ ਲੱਗਿਆ ਉਹ ਸਿਰਫ ਫੇਲੀਅਰ ਹੀ ਰਿਹਾ ਇਸ ਮਿਸ਼ਨ 'ਚ। ਤਾਂ ਹੁਣ ਦੇਖੋ, ਹੋ ਸਕਦਾ ਓਸ਼ਨ ਮਿਸ਼ਨ ਇਸ ਜਿਹੜੇ ਰੋਬੋਟਿਕ ਡਿਵਾਈਸ ਹੁਣ ਆਏ ਨੇ ਇਹਨਾਂ ਨਾਲ ਕਾਮਯਾਬ ਹੋਊਗਾ। ਜੇ ਤੁਹਾਨੂੰ ਵੀਡੀਓ ਯੂਜ਼ਫੁਲ ਲੱਗੀ, ਆਪਣੇ ਫਰੈਂਡਸ ਨਾਲ ਸ਼ੇਅਰ ਕਰਿਓ, ਆਪਣੀ ਫੈਮਿਲੀ ਨਾਲ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਹੋਰ ਕਿਹੜੇ ਟੌਪਿਕਸ ਤੇ ਵੀਡੀਓਜ਼ ਚਾਹੁੰਦੇ ਹੋ।